ਲੈ ਮਿੱਤਰੋ 1,80,000 ਰੁਪਏ ਦੀ i20 ਮਿਲ ਰਹੀ ਆ ਤੁਹਾਨੂੰ, ਚੱਕ ਲਓ ਮੌਕਾ ਤੁਹਾਡੇ ਲਈ ਜੇ ਕਿਸੇ ਨੇ ਕਾਰ ਲੈਣੀ ਆ ਬਈ। ਟੌਪ ਵਾਲਾ ਮਾਡਲ ਹੈ, ਸਿਰਫ 1,95,000 ਰੁਪਏ ਦੇ ਵਿੱਚ i20 ਆ ਤੁਹਾਨੂੰ ਮਿਲ ਰਹੀ ਹੈਗੀ ਜੇ ਕਿਸੇ ਨੇ ਲੈਣੀ ਆ। ਫਸਟ ਓਨਰ ਦੋਨੋਂ ਚਾਬੀਆਂ ਫੁੱਲ ਬੀਮਾ ਜੀ, ਹਾਂਜੀ, ਸਿਰਫ 36,767 30,000 ਚੱਲੀ ਹੋਈ ਆ ਜੀ। ਲੈ ਮਿੱਤਰੋ ਸਿਆਜ ਕਾਰ ਹੈ, ਸਿਰਫ 3,90,000 ਰੁਪਏ ਦੇ ਵਿੱਚ ਕਾਰ ਹੈ, ਮੌਕਾ ਬਈ ਚੱਕ ਲਓ ਜੇ ਕਿਸੇ ਨੇ ਕਾਰ ਲੈਣੀ ਆ। ਲੈ ਵੀ ਮਿੱਤਰੋ ਹੁਣ ਐਂਡ ਤੱਕ ਬਣੇ ਰਹੋ, ਕਾਰਾਂ ਦੇਵਾਂਗੇ ਤੁਹਾਨੂੰ ਡੀਜ਼ਲ ਅਤੇ ਪੈਟਰੋਲ ਦੀਆਂ। ਜਿਹੜੇ ਭਰਾ ਨੇ ਆਪਣਾ ਪੇਜ ਫੋਲੋ ਨਹੀਂ ਕਰਿਆ ਹੋਇਆ ਤਾਂ ਪੇਜ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰ ਦਿਓ। ਅਤੇ 13 ਅਪ੍ਰੈਲ ਬਈ ਬਿਲਕੁਲ ਨੇੜੇ ਲੱਗ ਰਹੀ ਹੈਗੀ, ਕਿਸੇ ਇੱਕ ਭਰਾ ਨੂੰ ਦੇਵਾਂਗੇ ਆਪਾਂ ਆਲਟੋ, ਜਿਹੜੇ ਭਰਾ ਨੇ ਆਪਾਂ ਨੂੰ ਫੋਲੋ ਕਰਿਆ ਹੋਇਆ, ਸਬਸਕ੍ਰਾਈਬ ਕਰਿਆ ਅਤੇ ਜਿਹਨੇ ਕਮੈਂਟ ਕਰੇ ਹੋਏ, ਵੱਧ ਤੋਂ ਵੱਧ ਕਮੈਂਟਾਂ 'ਚੋਂ ਚੱਕਾਂਗੇ, ਪਰਚੀਆਂ ਪਾਵਾਂਗੇ ਬਈ, ਹੈ ਨਾ। ਅਤੇ ਅੱਜ ਆਪਾਂ ਖੜਾ ਭੁੱਲਰ ਮੋਟਰ ਸੰਗਰੂਰ ਅਤੇ ਬਾਈ ਹੋਰੀ ਆਪਣੇ ਨਾਲ ਨੇ ਬਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਪੇਜ ਉੱਪਰ, ਹੈ ਨਾ। ਬਹੁਤ ਧੰਨਵਾਦ ਜੀ। ਅਤੇ ਬਾਈ ਅੱਜ ਦੀਆਂ ਕਿਹੜੀਆਂ ਕਾਰਾਂ ਰਹਿਣਗੀਆਂ ਆਪਣੇ ਲਵੇ? ਸਭ ਤੋਂ ਪਹਿਲਾਂ ਤਾਂ ਜੀ ਮਾਈ ਰਾਈਡ ਧੂਰੀ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਹੈ ਜੀ। ਤੁਹਾਡਾ ਸਾਰਿਆਂ ਦਾ ਭੁੱਲਰ ਮੋਟਰ ਸੰਗਰੂਰ 'ਤੇ ਸਵਾਗਤ ਹੈ ਜੀ। ਅਤੇ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਕਾਰਾਂ ਬਹੁਤ ਵਧੀਆ ਰਹਿਣਗੀਆਂ, ਛੋਟੇ ਬਜਟ ਤੋਂ ਲੈ ਕੇ ਉੱਪਰ ਤੱਕ ਗੱਡੀਆਂ ਰਹਿਣਗੀਆਂ ਜੀ। ਡੀਜ਼ਲ ਪੈਟਰੋਲ ਤਕਰੀਬਨ ਤੁਹਾਡੀ ਹਰ ਇੱਕ ਡਿਮਾਂਡ ਇਹਦੇ ਵਿੱਚ ਪੂਰੀ ਹੋਣ ਦੀ ਉਮੀਦ ਹੈਗੀ ਹੈ। ਇਹਨਾਂ ਤੋਂ ਬਿਨਾਂ ਵੀ ਜਿਹੜੀ ਕਾਰ ਤੁਹਾਨੂੰ ਚਾਹੀਦੀ ਹੈ ਤੁਸੀਂ ਜ਼ਰੂਰ ਕਾਲ ਕਰੋ। ਬਹੁਤ ਸਾਰੀਆਂ ਕਾਰਾਂ ਦੀ ਰਿਪੋਰਟ ਹੁੰਦੀ ਹੈ, ਸੰਗਰੂਰ ਸ਼ਹਿਰ ਦੀਆਂ ਜਿੰਨੀਆਂ ਕਾਰਾਂ ਨੇਗੀਆਂ ਆਪਣੇ ਕੋਲ ਕਾਫੀ ਡਿਟੇਲ ਆਉਂਦੀ ਹੈ ਜੀ, ਤੁਹਾਨੂੰ ਹਰੇਕ ਡਿਮਾਂਡ ਪੂਰੀ ਕਰਾਂਗੇ। ਅਤੇ ਬਾਈ ਆਪਾਂ ਪਹਿਲੀ ਕਾਰ ਤੋਂ ਸਟਾਰਟ ਕਰਦੇ ਹਾਂ, ਆਪਣੇ ਲਈ ਹੈਗੀ i20, ਇਹ ਮਾਡਲ ਵੀਰੇ i20 ਸਰ ਆਪਣੇ ਕੋਲ ਆ ਜੀ, 2009 ਮਾਡਲ ਹੈ, ਠੀਕ ਹੈ, ਮੈਗਨਾ ਆਪਸ਼ਨਲ ਹੈ ਜੀ, ਫਸਟ ਓਨਰ, ਠੀਕ ਹੈ, ਐਡਵੋਕੇਟ ਦੀ ਕਾਰ ਹੈ, ਗੱਡੀ ਹੈ ਬਿਲਕੁਲ ਨਵਿਆਂ ਵਰਗੀ ਜੀ, ਠੀਕ ਹੈ, 90,000 ਚੱਲੀ ਹੈ, 2-3 ਪੀਸ ਪੇਂਟ ਨੇ ਕਾਰ ਦੇ, ਅਤੇ ਸਟੇਅਰਿੰਗ ਵਗੈਰਾ ਜੇ ਆਪਾਂ ਇੰਟੀਰੀਅਰ ਦੀ ਗੱਲ ਕਰੀਏ ਬਹੁਤ ਸੋਹਣਾ ਇੰਟੀਰੀਅਰ ਹੈ, ਓਕੇ, ਕੋਈ ਪੀਸ ਚੇਂਜ ਨਹੀਂ ਜੀ, 2-3 ਪੀਸ ਪੇਂਟ ਆਪਾਂ ਦੱਸ ਹੀ ਚੁੱਕੇ ਹਾਂ, ਇੰਜਣ ਗੇਅਰ ਦੀ ਬਹੁਤ ਸੋਹਣੀ ਹੈ, ਦੋਨੋਂ ਚਾਬੀਆਂ ਸੈਂਟਰ ਲੌਕ, ਚੰਗੀ ਗੱਡੀ ਹੈ ਜੀ, ਠੀਕ ਹੈ। ਕਾਰ ਦਾ ਰੇਟ 1,00,000 ਤੇ 80,000 ਰੁਪਇਆ NOC ਦੇ ਨਾਲ ਜੀ। 1,80,000 ਜੀ। ਲੈ ਮਿੱਤਰੋ 1,80,000 ਰੁਪਏ ਦੀ i20 ਮਿਲ ਰਹੀ ਆ ਤੁਹਾਨੂੰ, ਚੱਕ ਲਓ ਮੌਕਾ ਤੁਹਾਡੇ ਲਈ ਜੇ ਕਿਸੇ ਨੇ ਕਾਰ ਲੈਣੀ ਆ ਬਈ। ਅਗਲੀ ਅਗੇਨ ਇੱਕ ਸਿਲਵਰ ਰੰਗ ਦੀ i20, ਇਹ ਵੀਰੇ ਮਾਡਲ i20 2009 ਮਾਡਲ ਹੈ ਜੀ, ਆਸਤਾ, ਹਾਂਜੀ, ਫਸਟ ਓਨਰ ਹੈ, ਦੋਨੋਂ ਚਾਬੀਆਂ ਨੇ ਫੁੱਲ ਇੰਸ਼ੋਰਡ ਹੈ, 5 ਟਾਇਰ ਨਵੇਂ ਨੇ, ਅਲਾਏ ਲੱਗੇ ਹੋਏ ਨੇ ਜੀ, ਠੀਕ ਹੈ ਵੀਰੇ, ਚੰਗੀ ਗੱਡੀ ਹੈ ਜੀ, 2-3 ਪੀਸ ਇਹਦੇ ਵੀ ਟਚਿੰਗ ਹੈਗੇ ਨੇ, ਹਾਂਜੀ ਵੀਰੇ, ਲੱਗੀ ਬੱਜੀ ਕੋਈ ਨਹੀਂ, ਸਾਰੇ ਪੀਸ ਨਾਲ ਦੇ ਨੇ, ਕੋਈ ਪੀਸ ਚੇਂਜ ਨਹੀਂ, ਠੀਕ ਹੈ ਵੀਰੇ, ਇੰਜਣ ਦੀ ਗੇਅਰ ਦੀ ਸੋਹਣੀ ਹੈ ਕਾਰ, ਓਕੇ, ਗੱਡੀ ਦਾ ਰੇਟ ਜੀ 1,95,000 ਰੁਪਇਆ NOC ਦੇ ਨਾਲ, 1,95,000 ਰੁਪਈਆਂ ਦੀ ਜੀ। ਲੈ ਵੀ ਮਿੱਤਰੋ ਟੌਪ ਵਾਲਾ ਮਾਡਲ ਹੈ, ਸਿਰਫ 1,95,000 ਰੁਪਏ ਦੇ ਵਿੱਚ i20 ਆ ਤੁਹਾਨੂੰ ਮਿਲ ਰਹੀ ਹੈਗੀ, ਜੇ ਕਿਸੇ ਨੇ ਲੈਣੀ ਆ ਲੈ ਜਾਓ ਬਈ। ਇੱਕ ਆਹ ਵਾਲੀ ਕਾਰ ਹੈ, ਇਹ ਵੀ ਨਿਰਾ ਤੋਹਫਾ ਹੀ ਆ ਬਈ, ਜੇ ਕਿਸੇ ਨੇ ਕਾਰ ਲੈਣੀ ਹੈ, ਇਹ ਮਾਡਲ ਵੀਰੇ, ਇਹ ਜੀ 10 ਰਜਿਸਟਰਡ 11 ਜੀ, ਹਾਂਜੀ, ਫਸਟ ਓਨਰ, ਦੋਨੋਂ ਚਾਬੀਆਂ ਫੁੱਲ ਬੀਮਾ ਜੀ, ਹਾਂਜੀ, ਸਿਰਫ 36,767 30,000 ਚੱਲੀ ਹੋਈ ਆ ਜੀ। ਲੈ ਮਿੱਤਰੋ 36,000 ਕਿਲੋਮੀਟਰ ਚੱਲੀ ਹੋਈ ਆ ਸਿਰਫ ਅਲਟੋ ਕਾਰ, ਜੇ ਕਿਸੇ ਨੇ ਘੱਟ ਚੱਲੀ ਕਾਰ ਲੈਣੀ ਹੈ ਵੀ ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋਗੇ ਭਾਈ, ਹੈ ਨਾ, ਵੀ ਇਹ ਚੱਲੀ ਕੁਛ ਨਹੀਂ ਬਾਈ, ਨਾਲ ਦੇ ਟਾਇਰ ਨੇ ਜੀ, ਦੋਨੋਂ ਚਾਬੀਆਂ ਨੇ, ਫਸਟ ਓਨਰ ਹੈ, ਬਿਲਕੁਲ ਨਵਿਆਂ ਵਰਗੀ ਗੱਡੀ ਹੈ ਜੀ, NOC ਪਾਰਟੀ ਦੇ ਨਾਮ 'ਤੇ ਕਢਵਾ ਕੇ ਦੇਵਾਂਗੇ, NOC ਦਾ ਕੋਈ ਚਾਰਜ ਨਹੀਂ ਲੈਂਦਾ, ਹਾਂਜੀ, NOC ਦੇ ਨਾਲ ਕਾਰ ਦਾ ਰੇਟ 1,60,000 ਰੁਪਇਆ ਜੀ, 1,60,000 ਰੁਪਇਆ, ਹਾਂਜੀ। ਅਤੇ ਬਾਈ ਅਗਲੀ ਆ ਗਈ ਆਪਣੇ ਲਈ ਵੈਗਨਾਰ, ਆਹ ਕਾਲੀ ਵੈਗਨਾਰ 2009 ਮਾਡਲ ਹੈ ਜੀ, ਹਾਂਜੀ, ਲਗਭਗ ਸਾਰੀ ਓਰੀਜਨਲ ਪੇਂਟ ਦੀ ਹੈ, ਸੈਕਿੰਡ ਓਨਰ ਆ, PV13 ਨੰਬਰ ਹੈ ਜੀ, ਚਾਰੋਂ ਟਾਇਰ ਵਧੀਆ ਨੇ, ਠੀਕ ਹੈ, ਸੈਂਟਰ ਲੌਕ, ਸਟੇਅਰਿੰਗ ਪਾਵਰ ਜੀ, ਔਰ
ਸੀਟ ਸੂਟ ਕਵਰ ਨਵੇਂ ਨੇ, ਕਾਰ ਦਾ ਰੇਟ ਜੀ 1,20,000 ਰੁਪਇਆ ਓਨਲੀ। 1,20,000 ਰੁਪਇਆ ਜੀ, ਆਪਣੇ ਸਭ ਤੋਂ ਘੱਟ ਮੁੱਲ ਦੀ ਇਹੀ ਕਾਰ ਹੈ? ਹਾਂ ਜੀ, ਸਭ ਤੋਂ ਘੱਟ ਮੁੱਲ 1,20,000 ਚ ਕਾਰ ਮਿਲ ਜੂਗੀ ਤੁਹਾਨੂੰ। ਅਗਲੀ ਕਾਰ ਆ ਗਈ ਬਈ ਆਪਣੇ ਲਵੇ ਸਿਆਜ, ਇਹ ਵੀ ਕਾਰ ਵੀਰ ਸ਼ਾਹੀ ਕਾਰ ਕਹਿ ਲਈ ਆਪਾਂ, ਹਨਾ ਬਈ ਇਹਨੂੰ ਕੋਈ ਮਤਲਬ ਨਜ਼ਾਰੇਦਾਰ ਕਾਰ ਆ ਇਹ, ਘੱਟ ਪੈਸਿਆਂ ਦੇ ਵਿੱਚ। ਹਾਂ ਜੀ ਹਾਂ ਜੀ, ਇਹ ਵੀਰੇ ਮਾਡਲ 2014 ਮਾਡਲ ਹੈ ਜੀ, ਸਿੰਗਲ ਓਨਰ ਹੈ, ਕੋਈ ਥਰਡ ਫੋਰਥ ਓਨਰ ਨਹੀਂ। ਠੀਕ ਹੈ, ਪਹਿਲੇ ਨਾਮ ਦੀ ਹੈ, 14 ਮਾਡਲ ਹੈ। ਹਾਂਜੀ, ਇੰਟੀਰੀਅਰ ਦੀ ਐਕਸਟੀਰੀਅਰ ਦੀ ਸੋਹਣੀ ਹੈ ਜੀ, BDI ਆਪਸ਼ਨਲ ਹੈ, ਸਟੀਅਰਿੰਗ 'ਚ ਬਟਨ ਆ ਗਏ, ਕਲਾਈਮੇਟ ਕੰਟਰੋਲ AC ਆ ਗਿਆ, ਔਰ ਬਹੁਤ ਸੋਹਣੀ ਡੀਲ ਰਹੂਗੀ। ਠੀਕ ਹੈ, ਫਸਟ ਓਨਰ ਕਾਰ ਹੈ ਜੀ, NOC ਦੇ ਨਾਲ, ਕਾਰ ਦਾ ਰੇਟ ਸਿਰਫ 3,90,000 ਰੁਪਇਆ ਜੀ। 3,90,000 14 ਮਾਡਲ ਫਸਟ ਓਨਰ। ਲੈ ਮਿੱਤਰੋ, ਸਿਆਜ ਕਾਰ ਹੈ, ਸਿਰਫ 3,90,000 ਰੁਪਏ ਦੇ ਵਿੱਚ ਕਾਰ ਹੈ, ਮੌਕਾ ਬਈ ਚੱਕ ਲਓ ਜੇ ਕਿਸੇ ਨੇ ਕਾਰ ਲੈਣੀ ਹੈ। ਅਗਲੀ ਕਾਰ ਆ ਗਈ ਆਪਣੇ ਡਿਜ਼ਾਇਰ, ਇਹ ਮਾਡਲ ਵੀਰੇ ਡਿਜ਼ਾਇਰ ਹੈ ਜੀ, 2010 ਮਾਡਲ। ਠੀਕ ਹੈ, ਫਸਟ ਓਨਰ PV08 ਨੰਬਰ ਦੀ। ਠੀਕ ਹੈ, ਐਂਡਰਾਇਡ ਪਲੇਅਰ ਲੱਗਿਆ ਜੀ, 9 ਇੰਚੀ ਇਹ ਚ। ਠੀਕ ਹੈ, ਇੰਜਣ ਦੀ ਗੇਅਰ ਦੀ ਬਿਲਕੁਲ ਨਵੀਂ। ਠੀਕ ਹੈ, 90,000 ਚੱਲੀ ਹੋਈ, ਸੀਟ ਕਵਰ ਮੈਟਿੰਗ ਸੋਹਣੀ, ਅਲਾਏ ਲੱਗੇ ਹੋਏ ਨੇ, BXI ਹੈ, ਬਹੁਤ ਸੋਹਣੀ ਡੀਲ ਰਹੂਗੀ ਜੀ, ਓਰਿਜਨਲ ਨੰਬਰ ਦੀ ਫਸਟ ਓਨਰ ਕਾਰ ਹੈ। ਕਿੰਨੇ ਪੈਸੇ? ਗੱਡੀ ਦਾ ਖੜਾਵਾ ਬਹੁਤ ਸੋਹਣਾ ਜੀ, ਪੈਸੇ ਬਹੁਤ ਜਾਇਜ਼ ਰੇਟ ਹੈ ਜੀ, 2,25,000 ਰੁਪਇਆ। 2.25 ਲੱਖ ਰੁਪਇਆ? ਹਾਂਜੀ ਹਾਂ। ਠੀਕ ਹੈ ਵੀਰੇ, ਲਓ ਜੀ 2.25 ਲੱਖ ਰੁਪਇਆ ਰੇਟ ਆ। ਅਗਲੀ ਆ ਗਈ ਬਾਈ ਆਪਾਂ ਕਹੀਏ ਸਕਾਰਪੀਓ ਆ ਗਈ ਆਪਣੇ ਲਵੇ, ਜਿਹਦੀ ਅਕਸਰ ਹੀ ਮਾਰਕੀਟ 'ਚ ਡਿਮਾਂਡ ਰਹਿੰਦੀ ਆ ਬਾਈ, ਸਕਾਰਪੀਓ ਚਾਹੀਦੀ ਹੈ, ਤਾਂ ਆਹਲੀ ਕਾਰ ਆਪਣੇ ਲਵੇ, ਇਹ ਮਾਡਲ ਬਾਈ ਸਕਾਰਪੀਓ ਆ ਬਾਈ ਆਪਣੇ ਕੋਲ, 2016 ਕਾਪੀ 17, 16/17 16/17 ਜੀ। ਆਟੋ ਹੈ? ਆਟੋ ਹੈ ਜੀ। ਠੀਕ ਹੈ, ਐਸਟਨ ਆਟੋਮੈਟਿਕ ਹੈ ਜੀ। ਠੀਕ ਹੈ ਵੀਰੇ, ਔਰ ਗੱਡੀ ਹੈ ਬਿਲਕੁਲ ਨਵੀਂ ਜੀ, 56,000 ਚੱਲੀ ਹੈ, ਐਂਡਰਾਇਡ ਪਲੇਅਰ, ਬੈਕ HD ਕੈਮਰਾ, ਐਂਪ ਵੂਫਰ, ਸਾਰਾ ਕੁਛ ਲੱਗਿਆ ਹੋਇਆ। ਸੀਟ ਕਵਰ ਤੁਹਾਡੇ ਸਾਹਮਣੇ ਨੇ, ਮੈਂ ਗੁਰਪ੍ਰੀਤ ਨੂੰ ਕਹੂੰਗਾ ਵੀ ਸਟੀਅਰਿੰਗ ਤੇ ਨਿਗਾਹ ਮਰਵਾ, ਬਿਲਕੁਲ ਹੀ ਨਵਾਂ ਸਟੀਅਰਿੰਗ ਪਈ ਹੈ, ਬਿਲਕੁਲ ਨਵੀਂ ਕਾਰ ਹੈ ਜੀ, 56,000 ਚੱਲੀ, ਅਲਾਏ ਨਵੇਂ, 5 ਟਾਇਰ ਨਵੇਂ ਜੀ। ਠੀਕ ਹੈ ਵੀਰੇ, ਦੋਨੋਂ ਚਾਬੀਆਂ। ਲੈ ਵੀ ਮਿੱਤਰੋ, ਚੱਕ ਲਓ ਬਈ ਕਾਰ, ਜੇ ਕਿਸੇ ਨੇ ਆਹਲੀ ਕਾਰ ਲੈਣੀ ਹੈ, ਸਕਾਰਪੀਓ ਆਟੋਮੈਟਿਕ, ਕੋਈ ਕਮੀ ਪੇਸ਼ੀ ਤਾਂ ਨਹੀਂ? ਕੋਈ ਕਮੀ ਪੇਸ਼ੀ ਨਹੀਂ ਵੀਰੇ, ਗਰੰਟੀ ਪੂਰੀ। ਠੀਕ ਹੈ, ਅਤੇ ਬਈ ਆਹਲੀ ਕਾਰ ਹੈ, ਰੇਟ ਦੀ ਗੱਲ ਕਰੀਏ ਬਈ, 11,35,000 ਰੁਪਇਆ ਡਿਮਾਂਡ ਹੈ ਜੀ। 11,35,000 ਰੁਪਇਆ 2016 ਮਾਡਲ ਦੀ, 16/17 ਆਟੋਮੈਟਿਕ S10 ਜੀ। ਲਓ ਬਾਈ, ਆਟੋਮੈਟਿਕ ਕਾਰ ਆ ਮਿੱਤਰੋ, ਆਹ ਰੇਟ 'ਚ ਕਾਰ ਨਹੀਂ ਮਿਲਣੀ ਤੁਹਾਨੂੰ, ਚੱਕ ਲਓ ਮੌਕਾ ਤੁਹਾਡੇ ਲਵੇ ਹੁਣ। ਅਗਲੀ ਆ ਗਈ ਜੈਟਾ ਆਪਣੇ ਲਈ ਮਾਡਲ ਵੀਰੇ, ਜੈਟਾ ਜੀ 2012 ਰਜਿਸਟਰਡ, 13 ਫਸਟ ਓਨਰ ਜੀ, ਫੁੱਲ ਬੀਮਾ, ਫੁੱਲ ਸਰਵਿਸ ਹੋਈ ਹੋਈ ਹੈ। ਠੀਕ ਹੈ, ਅਲਾਏ ਟਾਇਰ ਫੁੱਲ ਸੋਹਣੇ ਲੱਗੇ ਹੋਏ ਨੇ। ਹਾਂਜੀ, ਸਿੰਗਲ ਓਨਰ, ਪੂਰੀ ਵਧੀਆ ਕਾਰ ਹੈ ਜੀ, ਗੱਡੀ ਦਾ ਰੇਟ 4,35,000 ਰੁਪਇਆ NOC ਦੇ ਨਾਲ ਜੀ। 4,35,000, ਇਹਦੇ ਲੋਨ ਕਿੰਨਾ ਹੋਜੂ ਵੀਰੇ? ਇਹਦੇ 'ਤੇ ਲੋਨ ਹੋਜੂਗਾ ਜੀ 3 ਲੱਖ ਰੁਪਏ ਦਾ। ਲਓ ਜੀ, 1.25 ਲੱਖ ਰੁਪਏ ਦੇ ਕੇ ਬਾਈ ਬਾਕੀ ਕਾਰ ਮਿਲ ਜਾਣੀ ਆ ਤੁਹਾਨੂੰ, ਹੈ ਚੱਕ ਲਓ ਬਾਈ ਜੇ ਕਿਸੇ ਨੇ ਕਾਰ ਲੈਣੀ ਹੈ, ਬੜੀ ਪ੍ਰੀਮੀਅਮ ਕਾਰ ਹੁੰਦੀ ਹੈਗੀ ਇਹ। ਅਗਲੀ ਆ ਗਈ ਆਪਣੇ ਲਈ ਬਾਈ ਬ੍ਰਿਜ਼ਾ ਆ ਗਈ, ਮਾਡਲ ਵੀਰੇ 2019 ਮਾਡਲ ਜੀ, 19 PV11 ਫਸਟ ਓਨਰ ਸੈਕਿੰਡ ਵੀਰੇ? ਫਸਟ ਓਨਰ ਜੀ, ਫਸਟ ਓਨਰ। ਗੁਰਪ੍ਰੀਤ ਅੰਦਰੋਂ ਦਿਖਾ ਦੇ ਬਈ ਕਾਰ ਇੱਕ ਵਾਰ, ਅੰਦਰੋਂ ਕਾਰ ਦਿਖਾ ਦਈਏ, ਅੰਦਰੋਂ ਵੀ ਬਹੁਤ ਸੋਹਣੀ ਕਾਰ ਆ ਬਈ ਇਹ, ਹੈ ਨਾ। 2019 ਮਾਡਲ ਜੀ, BDI ਆਪਸ਼ਨਲ, ਔਰ ਸਿਰਫ ਇਹ ਮੰਨ ਕੇ ਚੱਲੋ ਜੀ 75 ਕੁ ਦੇ ਕਰੀਬ ਇਹ ਚੱਲੀ ਹੋਈ ਹੈ ਜੀ। ਠੀਕ ਹੈ, ਦੋਨੋਂ ਚਾਬੀਆਂ ਸਰਵਿਸ ਬੁੱਕ ਨਾਲ, ਪਹਿਲੇ ਨਾਮ ਜੀ। ਠੀਕ ਹੈ, ਅਲਾਏ ਟਾਇਰ ਲੱਗੇ ਹੋਏ ਜੀ, ਲਗਭਗ ਸਾਰੀ ਓਰਿਜਨਲ ਪੇਂਟ ਦੀ ਹੈ ਜੀ। ਠੀਕ ਹੈ ਵੀਰੇ, ਸੀਟ ਕਵਰ ਮੈਟਿੰਗ ਮੂਟਿੰਗ 7D ਮੈਟਿੰਗ ਦੇ ਨਾਲ,
ਸਾਰਾ ਕੁਛ ਇਹਦੇ ਵਿੱਚ ਲੱਗਿਆ ਹੋਇਆ ਜੀ। ਠੀਕ ਹੈ ਵੀਰੇ, ਅਲਾਏ ਬਹੁਤ ਸੋਹਣੇ ਕਰੂਮ ਵਾਲੇ ਲੱਗੇ ਹੋਏ ਨੇ, ਚੰਗੀ ਗੱਡੀ ਹੈ, ਪਾਰਟੀ ਦੀ ਕਾਰ ਹੈ ਜੀ। ਰੇਟ 8,75,000 ਰੁਪਇਆ ਡਿਮਾਂਡ ਹੈ ਜੀ, ਔਨ ਟੇਬਲ ਮਾਨਤਾ ਨੂੰ ਜ਼ਰੂਰ ਹੋਊਗਾ ਜੀ। 8,75,000 ਰੁਪਇਆ ਰੇਟ ਆ ਬਾਈ ਮਿੱਤਰੋ, ਜੇ ਕਿਸੇ ਨੇ ਕਾਰ ਲੈਣੀ ਆ ਲੋਨ ਕਰਾਉਣਾ ਲੋਨ ਵੀ ਹੋ ਜੂ ਬਾਈ। ਅਗਲੀ ਆ ਗਈ ਰੈਪਿਡ ਆਪਣੇ ਵੀਰੇ। ਹਾਂਜੀ ਵੀਰੇ, ਇਹ ਮਾਡਲ ਰੈਪਿਡ 2014 ਮਾਡਲ ਹੈ ਜੀ। ਹਾਂਜੀ, ਸੈਕਿੰਡ ਓਨਰ ਹੈ, ਚਾਰੋਂ ਟਾਇਰ ਵਧੀਆ ਨੇ, ਦੋਨੋਂ ਚਾਬੀਆਂ ਨੇ ਜੀ। ਬੀਮਾ ਔਨਲਾਈਨ ਚੈੱਕ ਕਰ ਲਓ ਜੀ। ਠੀਕ ਹੈ, ਔਰ ਗੱਡੀ ਹੈ ਨਵਿਆਂ ਵਰਗੀ ਕਾਰ ਜੀ, ਬਿਲਕੁਲ ਹੀ 80,000 ਚੱਲੀ ਹੈ ਜੀ, 83 ਚੱਲੀ ਹੋਈ ਹੈ। ਠੀਕ ਹੈ ਵੀਰੇ, ਓਰੀਜਨਲ ਮੀਟਰ ਦੀ ਗਰੰਟੀ, ਟਾਇਰ ਚਾਰੋਂ ਵਧੀਆ, ਇੰਜਣ ਗੇਅਰ ਦੀ ਸ਼ਾਨਦਾਰ, 4,15,000 ਰੁਪਇਆ ਡਿਮਾਂਡ ਹੈ। 4,15,000 ਇਹਦੇ ਲੋਨ ਹੋ ਜੂਗਾ, 2 ਲੱਖ ਰੁਪਈਆ 2.5 ਲੱਖ ਦਾ ਇਹਦਾ, 3 ਲੱਖ ਰੁਪਏ ਦਾ ਲੋਨ, 3 ਲੱਖ ਦਾ ਲੋਨ। ਹਾਂਜੀ ਹਾਂ, ਲੈ ਮਿੱਤਰੋ 1,00,000 ਰੁਪਇਆ ਦੇ ਕੇ ਲੋਨ ਹੋ ਜੂਗਾ। ਅਤੇ ਅਗਲੀ ਆ ਗਈ ਆਪਣੇ ਲਵੇ i10 ਗ੍ਰੈਂਡ ਮਾਡਲ ਵੀਰੇ। i10 ਗ੍ਰੈਂਡ 2014 ਮਾਡਲ ਹੈ ਜੀ, ਫਸਟ ਓਨਰ ਹੈ, 75,000 ਚੱਲੀ ਹੋਈ ਹੈ ਜੀ, ਚਾਰੋਂ ਟਾਇਰ ਵਧੀਆ ਨੇ, ਦੋਨੋਂ ਚਾਬੀਆਂ ਨੇ, ਬੀਮਾ ਵੈਲਿਡ ਹੈ ਜੀ। 14 ਮਾਡਲ ਹੈ ਜੀ। ਠੀਕ ਹੈ, ਸੀਟ ਕਵਰ ਮੈਟਿੰਗ ਸੋਹਣੀ ਹੋਈ ਹੋਈ ਹੈ, ਕੰਮ ਖਰਚਾ ਫਿਲਹਾਲ ਕੋਈ ਨਹੀਂ, 2,65,000 ਰੁਪਇਆ ਡਿਮਾਂਡ ਹੈ ਜੀ ਐਨ ਓ ਸੀ ਦੇ ਨਾਲ। 2,65,000 ਹਾਂਜੀ, ਲੈ ਮਿੱਤਰੋ 2,65,000 ਰੁਪਇਆ ਵਿਦ ਐਨ ਓ ਸੀ ਰੇਟ ਹੈ ਕਾਰ ਦਾ, i10 ਗ੍ਰੈਂਡ ਹੈ, ਜੇ ਕਿਸੇ ਨੇ ਲੈਣੀ ਆ ਆਹ ਵਾਲੀ ਕਾਰ ਲੈ ਜਾਓ। ਅਤੇ ਆਹ ਵਾਲੀ ਕਾਰ ਸਵਿਫਟ ਆ ਗਈ ਆਪਣੇ ਲਈ 2 ਹੁਣ ਬਈ, ਇਹ ਮਾਡਲ ਵੀਰੇ ਸਵਿਫਟ BDI 2016 ਮਾਡਲ ਹੈ ਜੀ, ਇਹ ਪੰਜਾਬ ਨੰਬਰ ਦੀ ਔਰ ਘਰ ਦੀ ਕਾਰ ਹੈ, ਇਹ ਵੀਡੀਓ ਵਾਸਤੇ ਬੁਲਾਈ ਸੀ ਵੀਰ, ਕਹਿੰਦਾ ਸੀ ਵੇਚਣੀ ਆ। ਘਰੇਲੂ ਕਾਰ ਹੈ, ਘਰੇਲੂ ਕਾਰ ਹੈ ਜੀ, ਡਰਾਈਵਿੰਗ ਪਾਲਿਸੀ ਜ਼ਰੂਰ ਹੋਣ ਵਾਲੀ ਹੈ ਜੀ, ਅਤੇ ਹੋਰ ਕੋਈ ਕੰਮ ਖਰਚਾ ਹੈ ਨਹੀਂ ਗਾ, ਲਾਈਟ ਟਾਇਰ ਲੱਗੇ ਹੋਏ ਨੇ। ਠੀਕ ਹੈ, ਸੀਟ ਕਵਰ ਮੈਟਿੰਗ ਸਾਰੀ ਕਾਰ ਸੋਹਣੀ ਹੈ, ਇੰਜਣ ਗੇਅਰ ਦੀ ਓਕੇ ਹੈ ਜੀ, 16 ਮਾਡਲ BDI ABS ਵਾਲੀ। ਰੇਟ ਸਿਰਫ ਇਹ 5,10,000 ਰੁਪਇਆ ਡਿਮਾਂਡ ਹੈ ਜੀ। 5,10,000 ਰੁਪਇਆ ਕਮਿਸ਼ਨ ਬੇਸ ਤੇ ਡੀਲ ਹੋਊ ਜੀ। ਠੀਕ ਹੈ ਵੀਰੇ, ਖਿੱਚ ਕੇ ਕਰਾ ਦਾਂਗੇ, ਕਿਤੇ ਵੀ ਡੀਲ ਬਣ ਸਕਦੀ ਹੈ ਮਿੱਤਰੋ, ਕਿਤੇ ਵੀ ਘਰੇਲੂ ਕਾਰ ਹੈ, ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋ ਤੁਸੀਂ, ਜਿਹੜਾ ਮਿੱਤਰ ਕਹਿੰਦਾ ਸਾਨੂੰ ਘਰ ਦੀ ਕਾਰ ਚਾਹੀਦੀ ਹੈ। ਅਗਲੀ ਆ ਗਈ ਆਪਣੇ ਲਈ ਬਈ UP ਦੀ ਕਾਰ ਹੈ ਬਈ, UP 16 ਸਵਿਫਟ ਮਾਡਲ ਵੀ ਕਿੰਨਾ, 2014 ਮਾਡਲ ਹੈ ਜੀ, BDI ਫਸਟ ਓਨਰ। ਹਾਂਜੀ, ਸੰਗਰੂਰ ਦੀ ਐਨ ਓ ਸੀ ਹਾਜ਼ਰ ਹੈ ਜੀ। ਠੀਕ ਹੈ, ਟੱਚ ਪਲੇਅਰ, ਬੈਕ ਕੈਮਰਾ ਲੱਗਿਆ ਹੋਇਆ, ਵਧੀਆ ਕਾਰ ਹੈ, ਪਹਿਲੇ ਨਾਮ ਦੀ। ਤੁਸੀਂ ਨੰਬਰ ਲਾ ਕੇ ਕਾਰ ਲੈਣੀ ਹੈ ਸਿਰਫ 3,60,000 ਰੁਪਏ ਦੀ, ਨੰਬਰ ਲਾ ਕੇ 14 ਮਾਡਲ ਜੀ, 14 ਮਾਡਲ ਜੀ, 14 ਮਾਡਲ 3,60,000 ਦੀ ਵਿਦ ਨੰਬਰ, 3,30,000 ਦੀ ਐਨ ਓ ਸੀ ਨਾਲ ਜੀ, 3,30,000 ਦੀ। ਲਓ ਜੀ ਨੰਬਰ ਲਵਾ ਕੇ ਲੈ ਲਓ ਮਿੱਤਰੋ, ਤੁਹਾਡਾ ਝੰਝਟੀ ਖਤਮ ਹੈ ਨਾ। ਠੀਕ ਹੈ, 3,60,000 'ਚ ਵਿਦ PV ਨੰਬਰ 2014 ਮਾਡਲ, ਕਾਲ ਕਰ ਲਓ, ਨੰਬਰ ਸਕਰੀਨ 'ਤੇ ਪਾ ਦੇ ਬਈ। ਆਪਾਂ ਜੇ ਕਿਸੇ ਭਰਾ ਨੇ ਕੋਈ ਵੀ ਕਾਰ ਲੈਣੀ ਹੈ, ਕਾਰਾਂ ਬਹੁਤ ਨੇ, ਚੰਗੀਆਂ ਕਾਰਾਂ ਮਿਲਣਗੀਆਂ ਤੁਹਾਨੂੰ। ਠੀਕ ਹੈ ਬਈ, ਗੱਲਾਂ ਵੀ ਦੱਸਦੇ, ਅਪਕਮਿੰਗ ਵਾਲੀ ਦੱਸ ਦਿਓ ਫਿਰ। ਅਪਕਮਿੰਗ ਦੇ ਵਿੱਚ ਜੀ ਨੋਵਾ G4 2014 ਮਾਡਲ ਜੀ, ਨੋਵਾ G32 G4 2012 ਮਾਡਲ ਜੀ, ਸਿਲਵਰ ਕਲਰ ਦੀ ਹੈ, 14 ਗ੍ਰੇ ਕਲਰ ਦੀ ਹੈ ਜੀ। ਠੀਕ ਹੈ ਬਾਈ, ਇੱਕ ਜਿਨ ਸਟੀਲੋ ਆ ਰਹੀ ਹੈ ਜੀ, ਟੋਟਲ ਓਰੀਜਨਲ ਪੇਂਟ ਦੀ, 9/10 ਦਿੱਲੀ ਨੰਬਰ, ਫਸਟ ਓਨਰ, 70,000 ਚੱਲੀ, ਬਹੁਤ ਘੱਟ ਮਿਲਦੀ ਹੈ ਦੋਸਤੋ। ਜਿਹਨੂੰ ਜਿਨ ਸਟੀਲੋ ਚਾਹੀਦੀ ਹੋਈ, ਉਹ ਕਾਰ ਕੱਲ੍ਹ ਨੂੰ ਜਾਂ ਪਰਸੋਂ ਨੂੰ ਕਾਊਂਟਰ 'ਤੇ ਆ ਜਾਣਗੀਆਂ। ਸਵਿਫਟ ZXi 2009 ਮਾਡਲ, ਠੀਕ ਹੈ ਜੀ, ਬਹੁਤ ਸਾਰੇ ਸੌਦੇ ਨੇ ਜਿਹੜੇ। i10 ਗ੍ਰੈਂਡ 2015 ਮਾਡਲ, ਆਸਤਾ ਪੁਸ਼ ਬਟਨ ਸਟਾਰਟ, ਡੀਜ਼ਲ ਦੀ ਆ ਰਹੀ ਹੈ। ਠੀਕ ਹੈ, ਬਹੁਤ ਸਾਰੀਆਂ ਕਾਰਾਂ ਆ ਰਹੀਆਂ ਨੇ, ਤੁਸੀਂ ਕੋਈ ਕਾਰ ਲੈਣਾ ਚਾਹੁੰਦੇ ਹੋ, ਦਿੱਤੇ ਹੋਏ ਨੰਬਰ 'ਤੇ ਜ਼ਰੂਰ ਕਾਲ ਕਰੋ ਜੀ, ਤੁਹਾਨੂੰ ਪੋਜ਼ਿਟਿਵ ਰਿਸਪੋਂਸ ਆ ਅਤੇ ਵਧੀਆ ਤੁਹਾਨੂੰ ਡੀਲ ਦਿੱਤੀ ਜਾਊਗੀ। ਲੈ ਮਿੱਤਰੋ, ਮਿਲਦੇ ਆ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।